कितने टाइम पे ट्रेन? 2:30 बजे। 2:30 बजे। फिर पहुँचाएगी जी कितने बजे? शायद 9 साढ़े। जी हम जी ट्रेन चल पी है न्यू दिल्ली रेलवे स्टेशन को। बंदा पूरी दुकान ही ट्रेन में ले आया हुआ है। I know you told your friend you're not okay, and tell me what's wrong and why you never said you felt that way. And guess you're trying to stay strong and fake a smile until I look away. But I've known you too long, it hurts to watch your blue eyes fade to grey as you fade away, as you fade away. तो जी मीह शुरू हो गया हूँ। एक और स्टेशन आ गया, भैया इधे खड़े ने ते बारिश हो रही है वधिया। Cause every time I wake up I feel like it's Monday. Something's going wrong with all the chemicals up in my brain. All of a sudden I don't look at anything. पानीपत रेलवे स्टेशन बारिश हो रही है मजेदार। लोग नहीं लगा पीछे। आगे चल बेटा आगे चलो। लो जी पानीपत रुकेगी। ओह भैया क्या मौसम है बढ़िया। तो जी विदाउट हॉर्न गड्डी जड़ी है चल पी है। In the same way, gotta build up of my thoughts sitting in an ashtray. I'm sorry that I'm so inconvenient, okay. Just let me be me and I'll stay out of your way. I can see the way you look at me, I'm such a disgrace. I never really asked to be brought into this place. You wanna love me? Well then baby I have a taste. All the highs and the lows, no you'll never be the same. I don't really wanna hurt you but I can't control the pain. If you're sticking by my side, maybe we could be okay. Okay, okay, maybe you could be the change I need today. I promise that I've never felt this way. पहुंच गए कुरुक्षेत्र। कुरुक्षेत्र देख सकते हो ਤੁਸੀਂ कुरुक्षेत्र ਦਾ रेलवे स्टेशन। Really hope that you will choose to stay through all the pain. ਉਹ ਜੀ ਪੁਲ ਜੇ ਆਇਆ ਤਾਂ ਟ੍ਰੇਨ ਜਿਹੜੀ ਹੈ ਬਹੁਤ ਸਲੋ ਹੋ ਗਈ ਹੈ। ਪਤਾ ਨਹੀਂ ਕਿਹੜੀ ਜਗ੍ਹਾ ਤੇ ਪੁਲ ਹੈ ਇਹ। You told your friend you're not okay, and tell me what's wrong and why you never said you felt ਉਹ that ਬਹੁਤ way. ਵੱਡਾ ਪੁਲ ਹੈ ਸਾਹਮਣੇ Trying ਦੇਖੋ। to stay strong and fake Wow. a smile until I look away. But I know you too long, it hurts to watch your blue eyes fade to grey as you fade away. ਲੋ ਜੀ ਪਹੁੰਚ ਚੁੱਕੇ ਹਾਂ ਅੰਬਾਲਾ। ਅੰਬਾਲੇ ਦਾ ਤੁਸੀਂ ਰੇਲਵੇ ਸਟੇਸ਼ਨ ਦੇਖ ਸਕਦੇ ਹੋ। ਵਾਹ ਜੀ ਇਹ ਹੈਗਾ ਆਪਣਾ ਅੰਬਾਲੇ ਦਾ ਰੇਲਵੇ ਸਟੇਸ਼ਨ। ਹੁਣ ਪਹੁੰਚ ਚੁੱਕੇ ਹਾਂ ਅੰਬਾਲਾ। ਅੰਬਾਲਾ ਸਟੇਸ਼ਨ ਦਾ ਵੀ ਇੱਕ ਟੂਰ ਦੇ ਦਿੰਦਾ ਬਾਹਰੋਂ ਵੀ ਤੁਹਾਨੂੰ। ये तो सारा इंटरव्यू ही है वैसे। क्या है? वो सारा कहीं कर दो। हाँ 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 चल सकती किसी भी टाइम। ਅੰਬਾਲਾ रेलवे स्टेशन ਹੁਣੀ ਅਸੀਂ ਪਤਾ ਕੀਤਾ ਤੇ 1 ਘੰਟਾ ਜਿਹੜੀ ਅੰਬਾਲਾ ਉਹ ਇਹ ਟ੍ਰੇਨ ਜਿਹੜੀ ਹੈਗੀ ਆ ਰੁਕਣੀ ਹੈ। ਤੇ ਇੱਥੇ ਕਾਫੀ ਮਸ਼ਹੂਰ ਹੈ ਇੱਥੇ ਦਾ ਫੂਡ ਕੁਲਚੇ ਕਟਿੰਗ ਚੱਲ ਰਹੀ ਹੈ। ਸਟॉल ਲੱਗੇ ਹੋਏ ਹਰ ਇੱਕ ਜਗ੍ਹਾ ਤੇ रेलवे स्टेशन। कितने का रुपये प्लेट होगी भाई? 30 रुपये। 30 रुपये प्लेट रेट हुई है जेन्युइन रेट। कैसे सेल सूल हो जाती है बढ़िया आजकल कम है। ਤੁਹਾਨੂੰ ਲੱਗੇ ਟੂਰ ਦੇ चटनी कुलचे चने। यह है अपना रेलवे स्टेशन। मिला कुछ खाने के लिए? कहाँ तक घूम के आए? पर एक जगह कचौरी और वो मैं लगा था फोन करना है नी कचौरी और वो दूर है रहने दो। खाने कुछ टेस्ट कर रहे होता। लो जी
ਚੰਡੀਗੜ੍ਹ ਪਹੁੰਚ ਗਏ ਆ ਤੇ ਚੰਡੀਗੜ੍ਹ ਤੋਂ 2 ਘੰਟੇ ਜਾਂ 3 ਘੰਟੇ 2 ਘੰਟੇ ਰਾਈਟ ਟਾਈਮ ਤੇ ਅਸੀਂ ਪਹੁੰਚ ਜਾਣਾ ਆ ਤੇ ਚੰਡੀਗੜ੍ਹ ਦਾ ਤੁਹਾਨੂੰ ਸਟੇਸ਼ਨ ਵੀ ਦਿਖਾਉਂਦੇ ਆ ਇਸ ਵਲੌਗ 'ਚ। ਹੁਣ ਪਹੁੰਚ ਚੁੱਕੇ ਅਸੀਂ ਚੰਡੀਗੜ੍ਹ ਤੇ ਇਹ ਹੈਗਾ ਚੰਡੀਗੜ੍ਹ ਦਾ ਰੇਲਵੇ ਸਟੇਸ਼ਨ। ਹੁਣ ਨਾ ਉਨਾ ਪਹੁੰਚਣ ਲੱਗੇ ਆ। ਉਨਾ ਪਹੁੰਚ ਕੇ ਪਹਿਲਾਂ ਤੁਹਾਨੂੰ ਇੱਕ ਟੂਰ ਦਿੰਦਾ ਉਨਾ ਦੇ ਰੇਲਵੇ ਸਟੇਸ਼ਨ ਦਾ, ਫਿਰ ਅੱਗੇ ਦੇਖਦੇ ਆ ਕਿੱਥੇ ਜਾਂਦੇ ਆ ਤਾਂ ਕੀ ਕਰਦੇ ਆ। ਇਹ ਕਿੰਨਾ ਕੁ ਪੁਰਾਣਾ ਸਟੇਸ਼ਨ ਹੈ? ਬਹੁਤ ਪੁਰਾਣਾ ਹੈ। ਪਹਿਲਾਂ ਤਾਂ ਹੀ 20-22 ਸਾਲ। ਅੱਛਾ, ਤੁਹਾਡੀ ਹੋਸ਼ 'ਚ ਹੀ ਬਣਿਆ ਇਹ? ਲੋ ਜੀ, ਰੀਸਟ ਉਨੇ ਦਾ ਲੋਗੋ ਕਿਤੇ ਲੱਗਾ ਆ। ਸ਼ੋਰ ਹੋਣਾ ਸਾਨੂੰ ਉਨਾ ਪਹੁੰਚ ਗਏ। ਆਹ ਦੇਖੋ ਜੀ ਲੋਗੋ ਉਨਾ ਹਿਮਾਚਲ। ਆ ਹੈਗਾ ਜੀ ਉਨੇ ਦਾ ਸਟੇਸ਼ਨ। ਵਾਹ, ਅੱਛਾ ਇੱਥੇ ਵੀ ਪਲੇਟਫਾਰਮ ਟਿਕਟ ਲੈਣੀ ਪੈਂਦੀ ਹੈ। ਭਈਆ ਆ ਗਏ ਹੋਏ ਆ। ਕਿੰਨੇ ਵਜੇ ਆਏ ਹੋ? ਕਿੰਨੇ ਵਜੇ ਆਏ ਹੋ? 9 ਵਜੇ। ਹੁਣ ਹੋ ਗਿਆ ਟਾਈਮ 10:10 ਗਲਤ ਫਸ ਗਿਆ ਨਾ, ਆ ਗਿਆ ਨਾ। ਨੰਗਲ ਨਾ ਉੱਤੇ ਬੋਲਿਆ ਜੀ। ਲੋ ਜੀ ਇਹਦੇ ਬਾਹਰ ਇਸ ਟਾਈਮ ਪੂਰਾ ਰਸ਼ ਮਾਹੌਲ। ਵਾਹ, ਇਸ ਟਾਈਮ ਫੁੱਲ ਟੈਕਸੀ, ਫੁੱਲ ਅਰੇਂਜਮੈਂਟ ਹੈਗਾ ਆ। ਆਪਣੇ ਵਾਲੀ ਲਗਜ਼ਰੀ ਕਿੱਥੇ ਖੜੀ ਹੈ? ਉਹ ਖੜੀ ਸਾਹਮਣੇ। ਲੋ ਜੀ ਆਪਣੇ ਵਾਲੀ ਆਹ ਲਗਜ਼ਰੀ ਖੜੀ ਆਪਣੀ ਨੀਰ ਟ੍ਰੇਨ 'ਚੋਂ ਅੱਕ ਗਏ ਹੁਣ। ਲਾਸਟ ਦੇ ਘੰਟੇ ਨਹੀਂ ਬਤੀਤ ਹੋਏ। ਲੋ ਜੀ ਸਮਾਨ ਸਮੂਹ ਰੱਖਤਾ ਜੀ ਹੈ। ਅੱਗੇ ਬਹਿ ਜਾਓ। ਲੋ ਜੀ ਸਾਡੀ ਗੱਡੀ ਦਾ ਵੀ ਟੂਲ ਲੈ ਲਓ। ਭਈਆ ਬੈਠੇ ਹੁਣ ਅਸੀਂ ਵਿਚਾਰ ਵਿਮਰਸ਼ ਕਰਦੇ ਹਾਂ, ਨਜ਼ਾਰੇ ਲੈਂਦੇ ਹਾਂ। ਲੋ ਜੀ ਜਾ ਰਹੇ ਹਾਂ ਘਰ ਨੂੰ। 10:30 ਘਰੇ ਪਹੁੰਚਾਂਗੇ।